जब सेहत की बात होगी तो पुखराज एलोवेरा से शुरुआत होगी। शुद्ध एलोवेरा से बना पुखराज एलोवेरा जूस, जो इम्यूनिटी बढ़ाए और आपको रखे फिट। मिल गया ना अच्छी सेहत का राज, पुखराज। सत श्री अकाल जी, मैं कुलदीप सिंह धालीवाल, ग्लोबल एडुकेयर आयल्स एंड वीज़ा सर्विसेज फरीदकोट तो। असी इस संस्था के इस इंस्टीट्यूट के आयल्स पी टी ई स्टडी वीज़ा के नाल डील करते हैं, स्टडी वीज़ा ऑफ आस्ट्रेलिया, कैनेडा, न्यूजीलैंड एंड साढ़े काफ़ी कॉलेजेस एंड यूनिवर्सिटीज़ नाल डायरैक्ट आयअप्स होने करके जिहड़ा कोई स्टडी वीज़ा अप्लाई करना चाहता मेरा व्यूवर, सो यू आर ऑलवेज वेलकम। एंड ऑलसो इन आयल्स वी आर इन द टॉप 10 ऑफ पंजाब, वी आर द लाइक प्राउड प्लेटिनम मेंबर्स ऑफ ब्रिटिश काउंसिल एंड ऑल्सो वी आर इन द 3-star कैटेगरी ऑफ IDP रैंकिंग। सो साढ़े जिहड़े फैकल्टी है दे आर वैल एक्सपीरियंसड, वैल लाइक स्किल्ड एंड साढ़े जिहड़े रिजल्ट्स है वो तुसी साड़ियां सोशल नेटवर्किंग वैबसाइट्स से देख ही सकते हो, दे आर रियली वेरी आई कैचिंग इंप्रेसिव एंड काफ़ी सारे स्टूडेंट्स अपना फ्यूचर बना चुके हैं। सो जिहड़े मेरे व्यूवर्स साढ़े कोलों आयल्स पी टी या कोई होर सर्विसिज लेना चाहते हैं तो सानू ग्लोबल एडुकेयर फरीदकोट, कोटकपूरा या मलोट जिहड़ी भी थोड़ी ब्रांच नेड़े है तुसी उत्थे जाके अपनी सर्विसिज लै सकते हो। थैंक यू सो मच। मस्ती कैंपस दी। कैंपस दी प्यार भरी सत श्री अकाल सारिया नू, मैं लैके फिर तो हाजिर हाँ थोड़ा अपना फेवरेट शो मस्ती कैंपस दी। साडे स्पोंसर ने जी ग्लोबल एडुकेयर, अज मैं पहुंचा हाँ जी गुरु हरसाए दे विच गुरु गोबिंद सिंह पब्लिक सीनियर सैकेंडरी स्कूल। स्टूडेंट्स मेरे नाल ने, ठंड का वैसे मौसम है तो ठंड के विच एक काम बहुत ज़्यादा घट हों, तो आप पुछते हैं किहड़ा काम घट हों बहुत। ए पहले हसन लग गए उन्होंने पता है ना। आओ सरदार साहब, की हाल चाल? सत श्री अकाल जी। सत श्री अकाल, ठीक ठाक हो? हाँ जी बहुत वधिया जी। पग बहुत सोहनी बनी है। धन्यवाद जी। कितों सीखी है? वाह फादर साहब ही उस्ताद ने। वैसे फादर साहब हर काम च उस्ताद होंगे ने, होर तैनूं की सिखाउंदे है? बस सारे कहते ना गुड मैनर्स या वगैरह वगैरह। गुड मैनर कहड़े कहड़े सीखे है? बस सारे ही, जिवें ला लो। जिवें की ला लो? बस मतलब जिमें कह लो कि जेड़ा आपां नूं चंगियां आदतां सिखाउंदा एक हिसाब नाल अपना उस्ताद ही हुंदा। ठीक है। ते मेरे फादर साहब मेरे उस्ताद ने जी। ओके ओके। ते शौक की किधर है? शौक मेरे जी वैसे पहला मैं गतका प्लेयर सी जी, हुण इस टाइम मेरा वैसे मतलब पढ़ाई करके मतलब छड़ता सीगा प्लस टू बोर्ड दी दा। ओके, मतलब पढ़ाई जोर बहुत लग्या होया। हाँ जी। ठंड दे विच मैं गल कीती सी काम बहुत ज़्यादा घट हुंदा। हाँ जी। ਕਿਹੜਾ ਕੰਮ ਘੱਟ ਹੁੰਦਾ? ਬਸ ਬਾਹਰ ਨਿਕਲਣੇ ਰਜਾਈ ਚੋਂ। ਸਿਰ ਸਿਰ ਸਕੂਲਾਂ ਨੂੰ ਜਿਲ ਕਰ ਪੈਂਦਾ? ਕਰਨਾ ਹੀ ਆਉਣਾ ਹੀ ਪੈਂਦਾ ਜੀ। ਮਜਬੂਰੀ ਹੈ? ਨਹੀਂ ਮਜਬੂਰੀ ਨਹੀਂ, ਤਾਂ ਵੀ ਆਪਦਾ ਭਲਾ ਲਈ ਹੈ ਜੀ। ਆਪਦਾ ਭਲਾ ਹੈ ਹਨਾ। ਹਾਂਜੀ। ਤੇ ਦਿਲ ਨਾ ਕੇ ਉਹਨੇ? ਹਾਂਜੀ ਹਾਂਜੀ ਬਿਲਕੁਲ ਜੀ। ਜਦੋਂ ਤੇਰੇ ਮੇਰਾ ਦਿਲ ਨਾ ਕੇ ਆਉਣਾ ਤੇਰੇ ਨਾਲ ਤਾਂ ਸਾਰੇ ਹੱਸ ਪਏ। ਨਹੀਂ ਸ਼ਾਇਦ ਉਹ ਨਾ ਕੇ ਆਉਂਦੇ ਹੁਣ, ਮੈਂ ਤਾਂ ਨਾ ਕੇ ਆਉਣਾ, ਮੈਂ ਤਾਂ ਕਹਿਤਾ ਸੀ ਮੈਂ। ਹਾਂਜੀ ਬਿਲਕੁਲ ਨਾ ਕੇ ਆਉਣਾ। ਕੁਛ ਪਰਫਾਰਮ ਕਰੇਗਾ? ਹਾਂਜੀ ਗਾਣਾ ਗਾ ਜ਼ਰੂਰ ਆ ਜਾ। ਪੱਤਾ ਪੱਤਾ ਜੋੜ ਕੇ ਰੁੱਖਾਂ ਦੀ ਹੈ ਸੰਘਣੀ ਛਾਂ ਹੋ ਗਈ, ਉਹ ਪੱਤਾ ਪੱਤਾ ਜੋੜ ਕੇ ਰੁੱਖਾਂ ਦੀ ਹੈ ਸੰਘਣੀ ਛਾਂ ਹੋ ਗਈ, ਉਹ ਅੱਜ ਮੈਨੂੰ ਚੜ ਗਈ ਜਵਾਨੀ ਤੇ ਬੁੱਢੀ ਮੇਰੀ ਮਾਂ ਹੋ ਗਈ, ਹਏ ਉਹ ਅੱਜ ਮੈਨੂੰ ਚੜ ਗਈ ਜਵਾਨੀ ਤੇ ਬੁੱਢੀ ਮੇਰੀ ਮਾਂ ਹੋ ਗਈ, ਉਹ ਬੁੱਢੀ ਮੇਰੀ ਮਾਂ ਹੋ ਗਈ। ਥੈਂਕ ਯੂ ਸੋ ਮਚ ਵੀਰੇ, ਬਹੁਤ ਬਹੁਤ ਸਰ। ਕੀ ਹਾਲ ਚਾਲ? ਵਧੀਆ ਜੀ। ਸਿਹਤਾਂ? ਵਧੀਆ ਜੀ। ਕਿੰਨੀਆਂ ਕੁ? ਵਧੀਆ। ਠੰਡ ਲੱਗ ਰਹੀ ਹੈ? ਹਾਂਜੀ। ਕਿੰਨੀ ਕੁ? ਵਾਧੂ। ਪੂਰਾ ਕੱਪੜੇ ਪਾਉਂਦਾ ਮਾਮਾ, ਕੰਬੀ ਜਾਂਦਾ ਖੜਾ ਉੱਥੇ। ਕੱਪੜੇ ਨਹੀਂ ਪਾਏ ਥੋੜੇ ਵੱਧ? ਪਾਲੇ ਸੀ ਪਾਈ ਆ, ਇਕੱਲੀ ਆ ਪਤਲੀ ਜੀ ਪਾ ਕੇ ਆ ਗਿਆ। ਨਹੀਂ ਇਹਨਾਂ ਨੂੰ ਪਾਇਆ ਪਾਇਆ ਸੀ। ਪੜ੍ਹਾਈ ਕਿਵੇਂ ਚੱਲਦੀ ਹੈ? ਵਧੀਆ ਜੀ। ਕਿੰਨੀ ਕੁ ਵਧੀਆ? ਬਹੁਤ ਵਧੀਆ। ਫੇਵਰੇਟ ਟੀਚਰ ਕਿਹੜਾ ਤੇਰਾ? ਰਾਣਾ ਸਰ। ਹਾਂਜੀ ਰਾਣਾ ਸਰ। ਰਾਣਾ ਸਰ ਕੀ ਪੜ੍ਹਾਉਂਦੇ ਤੈਨੂੰ? ਇੰਗਲਿਸ਼ ਜੀ। ਇੰਗਲਿਸ਼ ਪੜ੍ਹਾਉਂਦੇ ਆ? ਓਹੋ ਬੱਲੇ ਬੱਲੇ, ਅੰਗਰੇਜ਼ੀ ਵਾਲਾ ਮਾਸਟਰ ਤੇਰੇ ਦਾ ਫੇਵਰੇਟ ਜਾਂ ਤਾਂ ਪੇਪਰ ਨੇੜੇ ਆ ਤਾਂ ਫੇਵਰੇਟ।
ਸਰਟ ਹੈ ਨਹੀਂ ਜਾਂ ਕਟਾਪਾ ਜਿਆਦਾ ਚੜਦਾ ਨਹੀਂ ਨਹੀਂ ਇੱਕ ਰੀਜ਼ਨ ਦੱਸ ਕਿਉਂ ਫੇਵਰੇਟ ਹੈ ਮੇਰੀ ਵਧੀਆ ਪੜਾਉਂਦੇ ਨੇ ਵਧੀਆ ਪੜਾਉਂਦੇ ਨੇ ਹਾਂਜੀ ਕੀ ਸਿੱਖਿਆ ਹੁਣ ਤੱਕ ਉਹਨਾਂ ਕੋਲੋਂ ਵੱਧ ਕੁਛ ਵੱਧ ਕੁਛ ਚੱਲ ਇੰਗਲਿਸ਼ ਦਾ ਇੱਕ ਵਰਡ ਮੈਨੂੰ ਦੱਸ ਤੂੰ ਇੰਗਲਿਸ਼ ਦਾ ਫੇਵਰੇਟ ਟੀਚਰ ਆ ਤੁਹਾਡਾ ਬਹੁਤ ਕੁਛ ਸਿੱਖਿਆ ਤੁਹਾਨੂੰ ਕੋਲੋਂ ਝੋਟਾ ਗੱਡੇ ਸਮੇਤ ਛੱਪੜ 'ਚ ਵੜ ਗਿਆ ਇੰਗਲਿਸ਼ ਬਣਾ ਦੇ ਝੋਟਾ ਝੋਟਾ ਗੱਡੇ ਸਮੇਤ ਛੱਪੜ 'ਚ ਵੜ ਗਿਆ ਜਹਾਂ ਤਾਂ ਅੱਜ ਰਾਣਾ ਮਾਈਟਰ ਤੈਨੂੰ ਜਾਂਦੇ ਢਾਲੂ ਅਤੇ ਜਾਂ ਤੂੰ ਅੱਗੇ ਤੂੰ ਕਹਿੰਦਾ ਨਹੀਂ ਮੇਰੇ ਫੇਵਰੇਟ ਇੰਗਲਿਸ਼ ਵਾਲੇ ਆ ਹਾਂਜੀ ਦਾਦੇ ਨਹੀਂ ਪਤਾ ਅਤੇ ਕੀ ਸ਼ੌਂਕ ਰੱਖੇ ਆ ਵਾਧੂ ਤੂੰ ਉਹਨਾਂ 'ਚ ਕੋਈ ਇੱਕ ਅੱਧਾ ਦੱਸ ਦੇ ਮੈਨੂੰ ਜੋ ਮਰਜ਼ੀ ਸਮਝ ਲਓ ਸ਼ੌਂਕ ਤੇਰੇ ਮੈਂ ਐਵੇਂ ਸਮਝ ਲਾਂ ਮੈਂ ਕੋਈ ਸਮਝ ਲਾ ਫਿਰ ਤੂੰ ਐਂ ਗਲਤ ਸਮਝ ਲਿਆ ਜੋ ਮਰਜ਼ੀ ਸਮਝ ਲਓ ਫਿਰ ਵੀ ਕੀ ਸ਼ੌਂਕ ਨੇ ਕੋਈ ਕਿੱਦਾਂ ਸਟੱਡੀ ਬਸ ਵਧੀਆ ਸਟੱਡੀ ਤੋਂ ਬਾਅਦ ਬਸ ਦੇਖੋ ਗੌਰਮੈਂਟ ਜੋਬ ਲੱਗਾ ਅੱਛਾ ਗੌਰਮੈਂਟ ਜੋਬ ਲੱਗਣਾ ਆ ਕਿੱਥੋਂ ਬਿਲੋਂਗ ਕਰਦੇ ਹੋ ਗੁਰੂ ਹਰਸਾਹਿਬ ਲੋਕਲ ਤੋਂ ਸ਼ੌਂਕ ਕੀ ਰੱਖੇ ਆ ਜਿੰਮ ਦਾ ਜਿੰਮ ਦਾ ਸ਼ੌਂਕ ਆ ਬੱਲੇ ਨਹੀਂ ਨਹੀਂ ਸੋਹਣਾ ਲੱਗ ਰਿਹਾ ਪੁਸ਼ਅਪ ਲਾ ਕੇ ਦਿਖਾਏਗਾ ਨਹੀਂ ਇੰਨਾ ਵੀ ਨਹੀਂ ਓਪਨ ਚ ਅੱਛਾ ਜਿੰਮ ਵੀ ਕਰਦਾ ਬੰਦ ਕਮਰੇ 'ਚ ਜਿੰਮ ਬਸ ਕਮਰੇ ਸੜਕਾਂ 'ਤੇ ਕਿਹੜੀ ਜਿੰਮ ਲਾਉਂਦੇ ਅਸੀਂ ਲਾਉਂਦੇ ਤੁਸੀਂ ਲਾ ਲੈਂਦੇ ਸਾਡੇ ਤੋਂ ਲੱਗਦੀ ਥੈਂਕ ਯੂ ਸੋ ਮਚ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਠੀਕ ਠਾਕ ਹੋ ਹਾਂਜੀ ਹਾਂਜੀ ਵਧੀਆ ਸਿਹਤਾਂ ਵਧੀਆ ਪਰਫੋਰਮ ਕਰੋਗੇ ਕੁਛ ਨਾ ਕਿੱਥੋਂ ਬਿਲੋਂਗ ਕਰਦੇ ਹੋ ਗੁਰੂ ਸਾਹਿਬ ਡੈਡੀ ਕੰਮ ਕਰਦੇ ਮਨੀਮ ਆਈ ਅੱਛਾ ਹਾਂਜੀ ਆੜਤ 'ਤੇ ਹਾਂਜੀ ਹਾਂਜੀ ਕਿਆ ਬਾਤ ਹੈ ਖਰਚਾ ਕਿੰਨਾ ਕੁ ਮਿਲ ਜਾਂਦਾ ਮਹੀਨੇ ਦਾ ਖਰਚਾ ਜੋ ਮੰਗੀ ਤਾਂ ਦੇ ਹੀ ਦਿੰਦੇ ਕੀ ਮੰਗਦਾ ਉਹਨਾਂ ਜੋ ਚਾਹੀਦੀ ਹੋਣੀ ਸਕੂਲ ਦੀ ਫੀਸ ਪੇ ਕਰ ਦਿੰਦੇ ਆ ਠੀਕ ਹੈ ਜੋ ਕੁਛ ਕੱਪੜਾ ਲੈਣਾ ਜੋ ਕੁਛ ਦਿੰਦੇ ਹੀ ਆ ਜੀ ਲੈ ਕੇ ਦਿੰਦੇ ਆ ਹਾਂਜੀ ਹਾਂਜੀ ਅੱਛਾ ਘਰ ਜਾ ਕੇ ਸਕੂਲ ਤੋਂ ਘਰ ਜਾਂਦੇ ਹੋ ਸਭ ਤੋਂ ਪਹਿਲਾਂ ਕੰਮ ਕੀ ਕਰਦੇ ਆ ਪਹਿਲਾਂ ਬਸ ਖਾਣਾ ਖਾਈਦਾ ਓਕੇ ਫਿਰ ਕੰਮ ਕਰ ਕਰੀਦਾ ਜੋ ਛੋਟੇ ਬੋਟੇ ਕਰੀ ਮੰਮੀ ਨਾਲ ਕੰਮ ਕਰਾਉਣੇ ਹੋ ਹਾਂਜੀ ਸਾਰਾ ਕਿਹੜੇ ਕਿਹੜੇ ਰੋਟੀ ਪਾਣੀ ਬਰਤਨ ਵਗੈਰਾ ਬਰਤਨ ਬਰਤਨਾਂ ਦੇ ਆਸਾ ਹੀ ਨਿਕਲ ਜਾਂਦਾ ਕਿਤੇ ਠੀਕ ਹੈ ਥੈਂਕ ਯੂ ਸੋ ਮਚ ਭੈਣੇ ਥੈਂਕ ਯੂ ਆਓ ਜੀ ਕੀ ਹਾਲ ਚਾਲ ਵਧੀਆ ਜੀ ਸਿਹਤਾਂ ਸਿਰਾ ਸੁਣਾਓਗੇ ਕੁਛ ਹਾਂਜੀ ਆ ਜਾਓ ਫਿਰ ਬਾਈਕ ਇੱਥੇ ਮੇਰੇ ਕੋਲ ਰਹਿਣ ਦਿਓ ਜ਼ਰੂਰ ਹੋ ਇੱਕ ਔਰਤ ਬਣਾਤੀ ਕਾਤੋ ਰੱਬ ਨੇ ਜੋ ਸਿੰਧੀ ਸਭ ਚੁੱਪ ਕਰਕੇ ਤੂੰ ਵੀ ਲਾਡ ਲਿਆ ਦੁੱਖ ਮੈਨੂੰ ਦਿੱਤੇ ਤੈਨੂੰ ਪਾਇਆ ਸੀ ਵੇ ਦੁੱਖ ਜਰ ਕੇ ਇੱਕ ਮਾਪਿਆਂ ਦੇ ਕਰੇ ਖੇਡ ਖੇਡੀ ਉਦੂ ਬਾਅਦ ਆਸੇ ਆਪਾ ਪੁੱਤਰਾ ਤੇਰੇ ਬਾਪੂ ਦੀ ਸ਼ਰਾਬ ਨੇ ਜਵਾਨੀ ਰੋਲਤੀ ਤੇਰੇ ਚਿੱਟੇ ਰੋਲ ਦੇਣਾ ਹੈ ਬੁਢਾਪਾ ਪੁੱਤਰਾ ਬਾਪੂ ਦੀ ਸ਼ਰਾਬ ਨੇ ਜਵਾਨੀ ਰੋਲਤੀ ਤੇਰੇ ਚਿੱਟੇ ਰੋਲ ਦੇਣਾ ਹੈ ਬੁਢਾਪਾ ਪੁੱਤਰਾ ਕੈਲ ਗਿਰੀਆ ਦੂ ਛੱਡ ਕੇ ਕੈਲ ਗਿਰੀਆ ਦੂ ਛੱਡ ਕੇ ਵੇ ਗੱਡੀ ਏ ਰਵੋਟ ਵੱਲ ਨੂੰ ਤਾਂ ਪਾ ਸੋਣਿਆ ਸਾਰਾ ਪਿੰਡ ਦੇਖੂ ਖੜ ਕੇ ਹੁਣ ਜਿਸ ਦਿਨ ਤੇਰਾ ਮੇਰਾ ਵਿਆਹ ਸੋਹਣਿਆ ਸਾਰਾ ਪਿੰਡ ਦੇਖੂ ਖੜ ਕੇ ਹੁਣ ਜਿਸ ਦਿਨ ਤੇਰਾ ਮੇਰਾ ਵਿਆਹ ਸੋਹਣਿਆ ਕੀ ਬਾਤ ਹੈ ਬਹੁਤ ਸੋਹਣਾ ਅੱਛਾ ਸ਼ੌਂਕ ਕੀ ਤੁਹਾਡੇ ਸਿੰਗਿੰਗ ਬਸ ਸਿੰਗਿੰਗ ਦਾ ਹੀ ਹੈ ਕਿੱਥੋਂ ਬਿਲੋਂਗ ਕਰਦੇ ਹੋ ਮਾੜੇ ਕੋਲ ਅੱਛਾ ਪਿੰਡ ਪਿੰਡ ਹੈ ਕੋਈ ਓਕੇ ਓਕੇ ਅਤੇ ਮੰਮੀ ਨਾਲ ਕਰਜਾ ਕੰਮ ਕਰਾਉਣੇ ਹੁੰਦੇ ਹੋ ਥੋੜ੍ਹਾ ਬਹੁਤ ਥੋੜ੍ਹਾ ਥੋੜ੍ਹਾ ਕਿਹੜਾ ਕਿਹੜਾ ਭਾਂਡੇ ਸਾਫ਼ ਕਰਦੇ ਇਹ ਕੁੜੀਆਂ ਭਾਂਡਿਆਂ ਨੂੰ ਸਾਫ਼ ਕਰਦੇ ਮਾਮਾ ਕਿਆ ਲਾਉਂਦੀਆਂ ਮਤਲਬ ਸਾਰੀਆਂ ਮੰਮੀਆਂ ਨੂੰ ਕੀ ਚੱਕਰ ਹੈ ਸਾਰਿਆਂ ਨੂੰ ਭਾਂਡਿਆਂ ਦੀ ਕੁੜੀ ਡਿਊਟੀ ਲਾਉਂਦੀ ਕਿਉਂ ਹੋਰ ਕੰਮ ਚੱਜ ਤਰਾਉਂਦੇ ਹੀ ਇਹ ਕੁੜੀਆਂ ਨੂੰ ਦੋ ਕੰਮ ਬੜੇ ਚੱਜ ਤਰਾਉਂਦੇ ਆ ਇੱਕ ਤਾਂ ਭਾਂਡੇ ਸਾਫ਼ ਕਰਨੇ ਜਦੋਂ ਵਿਆਹ ਜਾਂਦੀਆਂ ਫਿਰ ਘਰ ਵਾਲਿਆਂ ਦੇ ਜੇਬਾਂ ਸਾਫ਼ ਕਰਨੀਆਂ ਹੈਨਾ ਇਹ ਕੁਦਰਤੀ ਹੈ ਇਹ ਹੈਨਾ ਚਲੋ ਥੈਂਕ ਯੂ ਸੋ ਮਚ ਥੈਂਕ ਯੂ ਥੈਂਕ ਯੂ ਆਓ ਜੀ ਸਤਿ ਸ਼੍ਰੀ ਅਕਾਲ ਜੀ ਸੋਨੂ ਦਾ ਬਾਪੂ ਕਰਦਾ ਖੇਤੀ ਖੇਤੀ ਚ ਰੱਖੀ ਉਹਨੇ ਬਈਆ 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 ਉਹਦਾ ਲਾਂਦਾ ਏ ਜਰਦਾ ਜਰਦਾ ਜਰਦੇ ਬਿਨਾ ਕਿਉਂ ਨੀ ਏ ਸਰਦਾ ਸਰਦਾ ਸੋਨੂ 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 ਦੀ ਬੇਬੇ ਹੈਗੀ ਮੋਟੀ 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 ਦੇ ਡੋਲੇ ਹੈਗੇ ਤਗੜੇ ਬਾਪੂ ਵੀ ਉਹਦੇ ਕੋਲੋਂ ਡਰਦਾ ਡਰਦਾ ਸੋਨੂ ਸੋਨੂ
ਪਿਆਰ ਨਾਲ ਗੱਲ ਕਿਉਂ ਨਹੀਂ ਕਰਦਾ ਕਰਦਾ ਸੋਨੂ ਦੀ ਸਹੇਲੀ ਹੈਗੀ ਕਿਊਟੀ ਕਿਊਟੀ ਲੱਗਦੀ ਹੈ ਉਹਨੂੰ ਬੜੀ ਬਿਊਟੀ ਬਿਊਟੀ ਸੋਨੂ ਦਾ ਉਹਦ ਬਿਨਾ ਨਹੀਂ ਉਹ ਸਰਦਾ ਸਰਦਾ ਸੋਨੂ ਸੋਨੂ ਤੂੰ ਪਿਆਰ ਨਾਲ ਗੱਲ ਕਿਉਂ ਨਹੀਂ ਕਰਦਾ ਕਰਦਾ ਸੋਨੂ ਕੀ ਕਹਿੰਦਾ ਪ੍ਰੈਕਟਿਸ ਕਰ ਲਈ ਸੋਨੂ ਦੀ ਲਵਾਟ ਲਾਤੀ ਵੜ ਕੇ ਡੋਲੇ ਕਿਹਦੇ ਵੱਡੇ ਸੋਨੂ ਦੀ ਮੰਮੀ ਦੇ ਜੇ ਹੁਣ ਕਿਤੇ ਸੋਨੂ ਕੋਈ ਵਿਹਦਾ ਹੋਇਆ ਨਾ ਤੇ ਉਹਦੀ ਮੰਮੀ ਨੇ ਲਿਆ ਵੇਖ ਤੇ ਤੇਰੀ ਖੈਰ ਨੀ ਸੋਨੂ ਹੈਗਾ ਕਿਹੜਾ ਬੁਲਾ ਉਹ ਸੋਨੂ ਨੂੰ ਆਇਆ ਸੋਨੂ ਉਹ ਆ ਜਾ ਆ ਜਾ ਆ ਜਾ ਓਏ ਹੋਏ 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 ਆ ਸੋਨੂ ਮਤੜ ਪਿੰਡ ਨੇੜਤੜੀ ਇੱਥੇ ਕਿਤੇ ਬਾਰਡਰ ਤੇ ਬਾਰਡਰ ਤੇ ਬਾਰਡਰ ਤੇ ਡੇਰਾ ਯਾਰ ਦਾ ਹੈ ਵਧੀਆ ਮਾਹੌਲ ਹੈ ਉੱਥੇ ਵਧੀਆ ਨਜ਼ਾਰੇ ਕਿਵੇਂ ਦਾ ਨਜ਼ਾਰੇ ਬਾਹਰ ਲਾਈਟਾਂ ਲੁਟਾਂ ਜਾਗਦੀਆਂ ਰਹਿੰਦੀਆਂ ਬਾਰਡਰ ਤੇ ਵਿਖਾ ਕੇ ਲੈਣਾਗਾ ਵਿਖਾ ਦਾਂਗੇ ਕਦੋਂ ਜਦੋਂ ਆਖੋਗੇ ਆਜ ਹੀ ਚੱਲਦੇ ਫਿਰ ਆਪਾਂ ਚਲੋ ਠੀਕ ਹੈ ਥੈਂਕ ਯੂ ਸੋ ਮਚ ਮਿਲਦੇ ਹਾਂ ਫਿਰ ਆਪਾਂ ਬਾਰਡਰ ਤੇ ਸ਼ਾਮ ਨੂੰ ਕੀ ਗੱਲ ਹੋ ਗਈ ਤੈਨੂੰ ਕੀ ਹੋ ਗਿਆ ਇੱਥੇ ਸੱਟ ਹੋ ਗਈ ਕਿਵੇਂ ਵੱਜ ਗਈ ਵਿਖਾ ਤੇ ਸਹੀ ਕੀ ਹੋ ਗਿਆ ਬੂਹਾ ਡਿੱਗ ਗਿਆ ਕਿੱਥੇ ਕਰੇ ਤੇ ਤੂੰ ਬੂਹੇ ਪੱਟਣ ਕੋ ਲੱਗ ਗਿਆ ਨਹੀਂ ਨਹੀਂ ਮੇਰੇ ਉੱਥੇ ਡਿੱਗ ਗਿਆ ਤੇਰੇ ਉੱਤੇ ਡਿੱਗ ਗਿਆ ਸੀਗਾ ਡਿੱਗ ਕਿਵੇਂ ਪਿਆ ਬੂਹੇ ਤਾਂ ਫਿਕਸ ਹੁੰਦੇ ਆ ਕਿ ਤੁਸੀਂ ਘਰ ਦੇ ਬੂਹੇ ਫਿਕਸ ਲਾਏ ਨਹੀਂ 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 ਕਿਸੇ ਹੋਰ ਦਾ ਗਲੀ 'ਚ ਉਹ ਮੈਂ ਬਾਹਰ ਖਲੋਤਾ ਕਿਸੇ ਦੇ ਘਰੇ ਪੜਨ ਦੀ ਕੋਸ਼ਿਸ਼ ਕਰ ਰਿਹਾ ਸੀ ਸਿੱਧੀ ਤੇਰਾ ਕਹਿ ਪਿਆ ਕੁੱਟਿਆ ਮੇਰਾ ਦੋਸਤ ਸੀਗਾ ਉਹਨੇ ਬੂਹਾ ਖੋਲਿਆ ਬੂਹੇ ਜਾਣ ਡਿੱਗ ਪਿਆ ਆਹ ਕਿੱਦਾਂ ਦਾ ਦਰਵਾਜ਼ਾ ਵੀ ਉਹਨਾਂ ਦਰਵਾਜ਼ਾ ਖੋਲੋ ਦਰਵਾਜ਼ੇ ਉੱਤੇ ਇਹ ਕੀ ਸਿਸਟਮ ਆ ਇਹ ਤਾਂ ਹੁਣ ਉਹਨਾਂ ਨੂੰ ਪਤਾ ਇਹ ਹੁਣ ਜਾ ਕੇ ਉਹਨਾਂ ਨੂੰ ਕਲੀਅਰ ਕਰੀ ਇੱਥੇ ਨਾਲ ਹੈਗਾ ਦੋਸਤੋ ਤੇਰਾ ਨਹੀਂ ਨਹੀਂ ਉਹ ਕਿਸੇ ਹੋਰ ਸਕੂਲ ਪੜ੍ਹਦਾ ਅੱਛਾ ਕਿਸੇ ਹੋਰ ਜਗ੍ਹਾ 'ਤੇ ਆਓ ਅਤੇ ਜਾ ਕੇ ਉਹਨਾਂ ਨੂੰ ਕਨਫਰਮ ਕਰੋ ਵੀ ਕਈ ਵੀ ਰਿਸ਼ਤੇਦਾਰ ਵੀ ਘਰੇ ਆ ਜਾਂਦਾ ਤਾਂ ਸਿਰ ਪਾੜ ਦੇਣਗੇ ਪਰਫੋਰਮ ਕਰਿਆ ਕੁਛ ਨਹੀਂ ਨਹੀਂ ਥੈਂਕ ਯੂ ਸੋ ਮਚ ਥੈਂਕ ਯੂ ਕੀ ਹਾਲ ਚਾਲ ਠੀਕ ਠਾਕ ਹੋ ਹਾਂਜੀ ਵਧੀਆ ਤੁਸੀਂ ਦੱਸੋ ਸਿਹਤਾਂ ਕਾਇਮ ਆ ਪੂਰੀਆਂ ਕਿੱਥੋਂ ਬਿਲੋਂਗ ਕਰਦੇ ਹੋ ਚੰਡੂ ਵਾਲੇ ਤੋਂ ਚੰਡੂ ਵਾਲੇ ਤੋਂ ਸ਼ੌਂਕ ਕੀ ਨੇ ਸ਼ੌਂਕ ਬਸ ਆਹੀ ਯਾਰਾਂ ਬਿੱਲੀਆਂ ਨਾਲ ਵਿਹਲਾ ਟਾਈਮ ਬਿਤਾਉਣਾ ਅੱਛਾ ਬਾਕੀ ਜਿਹੜੇ ਕਹਿੰਦਾ ਆਹੀ ਇਹ ਸਟਾਈਲ ਤਾਂ ਵਧੀਆ ਵੈ ਕਿੱਥੋਂ ਸਿੱਖਿਆ ਇਹ ਦਵਿੰਦਰ ਸਰ ਤੋਂ ਸਿੱਖਿਆ ਅੱਛਾ ਉਹਨਾਂ ਦੀ ਕਾਪੀ ਕਰ ਰਿਹਾ ਤੂੰ ਹਾਂਜੀ ਕਿੱਦਾਂ ਕਰ ਦਿੰਦੇ ਹੋ ਕਿਹੜੀ ਕਿਹੜੀ ਗੱਲ ਤੇ ਕਰਦੇ ਹੁੰਦੇ ਆ ਇਹ ਵੈਸੇ ਹੀ ਸਰ ਨੂੰ ਸ਼ੌਂਕ ਜਿਹਾ ਚੜ੍ਹੇ ਆਉਂਦਾ ਕਦੇ ਕਦੇ ਅੱਛਾ ਕਰਨ ਦਾ ਕੀ ਕਹਿੰਦੇ ਝਿੜਕਦੇ ਵੀ ਆ ਹਾਂ ਝਿੜਕਦੇ ਕਈ ਵਾਰੀ ਮੈਨੂੰ ਮੈਨੂੰ ਇਹ ਪਤਾ ਲੱਗਿਆ ਕਿ ਦਵਿੰਦਰ ਸਰ ਕਟਾਪਾ ਬੜਾ ਚੜਾਉਂਦੇ ਆ ਹਾਂ ਬੜਾ ਉਦੋਂ ਬਾਅਦ ਜਗਦੇਵ ਸਰ ਚੜਾਉਂਦੇ ਤੈਨੂੰ ਕਦੀ ਪਿਆਰ ਮਿਲਿਆ ਦਵਿੰਦਰ ਸਰ ਵੱਲੋਂ ਹਾਂ ਨਹੀਂ ਜਗਦੇਵ ਸਰ ਵੱਲੋਂ ਬਹੁਤ ਮਿਲਿਆ ਅੱਛਾ ਕਿਵੇਂ ਦਾ ਪਿਆਰ ਮਿਲਿਆ ਸੀ ਫਿਰ ਫਿਰ ਔਖਾ ਹੀ ਸੀਗਾ ਕੰਮ ਚਾਰ ਪੰਜ ਦਿਨ ਹੀ ਚੱਲਿਆ ਚਾਰ ਪੰਜ ਦਿਨ ਚੱਲਿਆ ਕਿਵੇਂ ਕੀ ਟ੍ਰੀਟਮੈਂਟ ਸੀ ਉਹਦੇ 'ਚ ਆਹੀ ਬਸ ਨਾਂ ਨੂੰ ਕੱਟੇ ਗਏ ਸਾਡੇ ਅੱਛਾ ਅਤੇ ਪੇਰੈਂਟਸ ਬੁਲਾਏ ਸੀ ਠੀਕ ਹੈ ਅਤੇ ਫਿਰ ਅਸੀਂ ਪੇਸ਼ ਹੋਏ ਔਫਿਸ 'ਚ ਵਾਹ ਇਹੋ ਜਿਹਾ ਕੀ ਕਾਰਨਾਮਾ ਕੀਤਾ ਸੀ ਵੀ ਇੰਨੀ ਵੱਡੀ ਨੌਬਤ ਆਈ ਵੀਡੀਓ ਹੀ ਬਣਾਈ ਸੀ ਅੱਛਾ ਟਿਕਟੋਕ ਤੇ ਓਕੇ ਜੋ ਵਾਇਰਲ ਹੋ ਗਈ ਸਾਡੀ ਪਹਿਲਾਂ ਟਾਈਮ ਕੁਛ ਹੋਰ ਹੁੰਦਾ ਸੀਗਾ ਜਵਾਕ ਬੰਕ ਕਰਕੇ ਜਾਂਦਾ ਸੀ ਕੁਛ ਵੀ ਕਰ ਸਕਦੇ ਸੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਨਾ ਹਰ ਟੀਚਰ ਕੋਲ ਫੋਨ ਆ ਸਾਰੇ ਦੇਖਦੇ ਹੋ ਐਡ ਆ ਅਤੇ ਪੜ੍ਹੇ ਜਾਂਦੇ ਆ ਨਾ ਸਟੇਟਸ ਨਾ ਪਾਇਆ ਕਰੋ ਜੇ ਬੰਕ ਕਰਨਾ ਹੋਵੇ ਤਾਂ ਵੈਸੇ ਮੈਂ ਸਲਾਹਾਂ ਗਲਤ ਦੇ ਰਿਹਾ ਸ਼ੌਂਕ ਹੀ ਕਿਧਰੇ ਬਸ ਆਹੀ ਇਸ ਤੋਂ ਬਿਨਾਂ ਨਹੀਂ ਹਾਂਜੀ ਹੋਰ ਬਸ ਆਹੀ ਮਾੜਾ ਮੋਟਾ ਪੜ੍ਹਾਈ ਦਾ ਸ਼ੌਂਕ ਠੀਕ ਆ ਡੈਡੀ ਨਾਲ ਕਦੀ ਕੰਮ ਕਰਾਇਆ ਘਰੇ ਹਾਂਜੀ ਵਾਧੂ ਕਿੱਦਾਂ ਦਾ ਕੰਮ ਕਰਾਉਣਾ ਆ ਖੇਤੀਬਾੜੀ ਦਾ ਓਕੇ ਪਾਣੀ ਪੂਣੀ ਲਵਾ ਦੇ ਪੱਠੇ ਵਢਾ ਲਈਦੇ ਆ ਕਿਆ ਬਾਤ ਹੈ ਖਾਲਾ ਖੁਲਾ ਬਣਾ ਲਈਦਾ ਬੱਲੇ ਬਹੁਤ ਕੰਮ ਕਰ ਰਹਿਣਾ ਤੁਸੀਂ ਯਾਰ ਫਿਰ ਸਿਆਣਾ ਮੁੰਡਾ ਹਾਂਜੀ ਥੈਂਕ ਯੂ ਸੋ ਮਚ ਥੈਂਕ ਯੂ ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਆਪਣਾ ਫੇਵਰੇਟ ਸ਼ੋਅ ਮਸਤੀ ਕੈਂਪਸ ਦੀ ਸਾਡੇ ਸਪਾਂਸਰ ਨੇ ਜੀ ਗੁਲਾਬ ਲੜਕੇ ਮਸਤੀ ਕੈਂਪਸ ਦੀ ਹੈਲੋ ਐਵਰੀਵਨ ਦਿਸ ਇਜ਼ ਕੁਲਦੀਪ ਸਿੰਘ ਧਾਲੀਵਾਲ ਫਰੋਮ ਗਲੋਬਲ ਐਡੂਕੇਅਰ ਆਇਲਸ ਐਂਡ ਵੀਜ਼ਾ ਸਰਵਿਸਿਜ਼ ਫਰੀਦਕੋਟ
We are like at this organization, we are giving our best services to the society of IELTS PT study visa of Australia, Canada and New Zealand. We have got tie-ups with the many colleges and universities. So if you'd like to, if you're looking for the to study abroad, do not hesitate to visit us, get our counseling for the same, and after the decision will be yours. And also being the platinum members of British Council, we are in the top 10 of Punjab in the ranking of British Council. So I would request all of my viewers, so if you're looking for to take IELTS or PTE, you're always welcome. We do run the demo classes from Monday to Friday from 9 to 4. So you can book your appointments on the rolling numbers to get your admissions done with us. Thank you so much for watching us. ਮਸਤੀ ਕੈਂਪਸ ਦੀ ਸੋ ਵੈਲਕਮ ਬੈਕ ਤੁਹਾਡਾ ਆਪਣਾ ਫੇਵਰਿਟ ਸ਼ੋਅ ਮਸਤੀ ਕੈਂਪਸ ਦੀ ਸਾਡੇ ਸਪੌਂਸਰ ਨੇ ਜੀ ਗਲੋਬਲ ਐਡੂਕੇਟ ਅੱਜ ਮੈਂ ਪਹੁੰਚਿਆ ਗੁਰੂ ਗੋਬਿੰਦ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਗੁਰੂ ਹਰਸਹਾਏ ਦੇ ਵਿੱਚ ਆਓ ਕਰਦੇ ਹਾਂ ਕਿ ਗੱਲਾਂ ਬਾਤਾਂ ਠੀਕ ਠਾਕ ਹੋ ਤੂੰ ਕੱਪੜੇ ਹੀ ਬਹੁਤ ਪਾਏ ਯਾਰ ਠੰਡ ਵਾਵਾ ਹੋਈ ਗਈ ਠੰਡ ਜ਼ਿਆਦਾ ਆ ਕਿੱਥੋਂ ਆਉਣਾ ਲੋਕਲ ਹੀ ਗੁਰੂ ਹਰਸਹਾਏ ਅੱਛਾ ਨੇੜੇ ਆਉਣਾ ਹਾਂਜੀ ਪੜ੍ਹਾਈ ਕਿਵੇਂ ਚੱਲਦੀ ਹੈ ਪੜ੍ਹਾਈ ਵਧੀਆ ਜੀ ਆ ਹੇਅਰ ਸਟਾਈਲ ਕਿੱਥੋਂ ਬਣਵਾਇਆ ਹੇਅਰ ਸਟਾਈਲ ਵਾ ਇੱਥੇ ਆਪੇ ਹੀ ਆਪੇ ਹੀ ਕਰੀ ਕੱਟ ਲੈਣਾ ਨਹੀਂ ਨਹੀਂ ਹਾਂ ਯਾਰ ਬਿੱਲੀ ਹੈ ਸਲੂਨ ਅੱਛਾ ਤਾਂ ਸਲੂਨ ਆ ਤੇਰੇ ਤਾਂ ਪੈਸੇ ਨਹੀਂ ਲੱਗਦੇ ਹੁਣ ਨਹੀਂ ਪੈਸੇ ਤਾਂ ਦੇਈਦੇ ਆ ਇਹ ਕਿੱਦਾਂ ਯਾਰੀ ਦੋਸਤੀ ਪੈਸੇ ਮੰਗੀ ਜਾਂਦਾ ਨਹੀਂ ਉਹ ਵਿਹਾਰ ਤਾਂ ਵਿਹਾਰ ਹੀ ਆ ਹਾਏ ਕੀ ਬਾਤ ਹੈ ਤੇ ਉਧਰ ਬੈਸਟ ਫਰੈਂਡ ਕੌਣ ਹੈ ਤੇਰਾ ਸਾਹਿਲ ਸ਼ਰਮਾ ਹੈ ਸਾਹਿਲ ਸ਼ਰਮਾ ਸਾਹਿਲ ਸ਼ਰਮਾ ਕੌਣ ਹੈ ਆਇਓ ਮਾੜਾ ਸਾਹਿਲ ਜੀ ਉਹ ਬੱਲੇ ਇਹ ਤਾਂ ਬਲੈਕ ਐਂਡ ਵਾਈਟ ਦਾ ਕੰਬੀਨੇਸ਼ਨ ਬਣਾ ਰੱਖਿਆ ਮੁੰਡੇ ਹੈ ਨਾ ਵੈਸੇ ਵਧੀਆ ਗੱਲ ਹੈ ਜੇ ਤੂੰ ਮੇਰਾ ਬੈਸਟ ਫਰੈਂਡ ਬਣ ਜਾਂਦਾ ਤਾਂ ਸੇਮ ਸਿਚੁਏਸ਼ਨ ਇੱਧਰ ਵੀ ਸੇਮ ਹੋਈ ਨਹੀਂ ਸੀ ਇਹਦੀਆਂ ਦੋ ਤਿੰਨ ਕਮੀਆਂ ਦੱਸ ਮੈਨੂੰ ਇਹ ਕਮੀਆਂ ਵੀ ਇਹ ਵੀ ਸਾਡੀ ਖੇਡ ਹੈਗੀ ਹੈ ਕਬੱਡੀ ਅਤੇ ਇਹ ਮਤਲਬ ਕਿ ਇਹਦੀ ਸਿਹਤ ਤੁਸੀਂ ਸੁੱਕਣਾ ਵੇਖ ਹੀ ਰਹੇ ਹੋ ਹਾਂਜੀ ਅਤੇ ਇਹ ਹਮੇਸ਼ਾ ਤਕੜੇ ਬੰਦੇ ਨੂੰ ਪੈਂਦਾ ਓਕੇ ਜਾਫ ਲਾਉਂਦਾ ਹੈ ਜੀ ਅਤੇ ਇਹੀ ਆ ਬਸ ਇਹਦੀ ਆਦਤ ਅਤੇ ਫਿਰ ਫੜ ਲੈਂਦਾ ਕਿ ਹਾਂ ਹਾਂ ਲਾ ਲੈਂਦਾ ਕੈਮ ਫਿਰ ਤੂੰ ਸਿਹਤ ਨੂੰ ਮਜ਼ਾਕ ਕਿਵੇਂ ਕੀਤਾ ਨਹੀਂ ਨਹੀਂ ਮੈਂ ਵੀ ਚੰਗਾ ਖਿਡਾਰੀ ਸਿਹਤ ਮੇਰੀ ਵੀ ਉਹ ਜੀ ਹੈ ਗੱਲ ਕੀ ਹੈ ਨਹੀਂ ਨਹੀਂ ਸੇਮ ਆ ਬਰਾਬਰ ਅੱਛਾ ਹੋਰ ਦੂਜੀ ਕਮੀ ਦੂਜੀ ਕਮੀ ਆ ਵੀ ਫੋਨ ਨਹੀਂ ਚੱਕਦੇ ਜਲਦੀ ਫੋਨ ਚੱਕਦਾ ਨਹੀਂ ਪੜ੍ਹਦਾ ਹੋਣਾ ਕਿਤੇ ਨਾ ਅੱਜ ਤੀ ਪੜ੍ਹਦਾ ਜਦੋਂ ਤੂੰ ਫੋਨ ਕਦੋਂ ਕਰਦਾ ਉਹਨਾਂ ਨੂੰ ਫੋਨ ਲਾ ਲਈ ਤਾਂ ਜਦੋਂ ਵੀ ਲਾ ਲਈ ਤਾਂ ਉਦੋਂ ਚੱਕਦਾ ਹੀ ਨਹੀਂ ਜਲਦੀ ਕਲਾਸ 'ਚ ਹੀ ਫੋਨ ਲਾ ਲੈਂਦਾ ਨਹੀਂ ਨਹੀਂ ਸਕੂਲ ਟਾਈਮ ਤੋਂ ਬਾਅਦ ਕਿੱਥੇ ਹੁੰਦਾ ਬਾਈ ਕਰ ਹੀ ਨਹੀਂ ਫੋਨ ਕਿਉਂ ਨਹੀਂ ਚੱਕਦਾ ਵੈਸੇ ਘੱਟ ਫੜੀ ਦਾ ਫੋਨ ਪਹਿਲਾ ਮੁੰਡਾ ਵੇਖ ਕਿਹੜਾ ਫੋਨ ਘੱਟ ਯੂਜ਼ ਕਰਦਾ ਇੰਨਾ ਸਿਆਣਾ ਨਹੀਂ ਇਹ ਇਹਦੀਆਂ ਦੋ ਕਮੀਆਂ ਦੱਸ ਮੈਨੂੰ ਇਹ ਸੋਹਣਾ ਬਾਲਾ ਹੀ ਇੱਕ ਪਹਿਲੀ ਕਮੀ ਸੋਹਣਾ ਬਹੁਤ ਹੈ ਦੂਜੀ ਦਸ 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 ਜਿਹੜੀ ਪਿੱਛੋਂ ਆ ਜਾਈਏ ਨਹੀਂ ਇੱਕ ਦਿਨ ਇਹਨੂੰ ਕੁੜੀ ਇੱਕ ਕਾਲੂ ਕਹਿ ਗਈ ਇੱਕ ਦਿਨ ਕਹਿੰਦਾ ਮੈਂ ਫਿਰ ਲਮਲੀ ਲਾਈ ਫਿਰ ਲਮਲੀ ਕਾਲੀ ਹੋ ਗਈ ਧੱਕਾ ਨਹੀਂ ਹੋ ਕੇਸ ਕਰਦੇ ਫਿਰ ਲਾਉਣੀ ਵਾਲੇ ਐਂ ਫਿਰ ਕੇਸ ਤਾਂ ਨਹੀਂ ਚੰਗੀ ਗੱਲ ਹੈ ਹੁਣ ਸਾਰੇ ਲਗਭਗ ਜੇ ਬੰਦ ਹੋ ਗਈ ਤਾਂ ਫਿਰ ਬਣੂਗਾ ਕੀ ਉਹਨਾਂ ਦਾ ਵਿਚਾਰ ਅੱਛਾ ਸਾਰੇ ਮੁੰਡੇ ਲਾਉਂਦੇ ਫਿਰ ਲਵਲੀ ਇੱਥੇ ਸਾਡੇ ਗੱਗਾ ਹੈਗਾ ਜੀ ਗੱਗਾ ਅੱਛਾ ਵੀ ਲਾਉਂਦਾ ਹਾਂਜੀ ਹਾਂਜੀ ਯਾਰ ਅੱਛਾ ਕੀ ਹਾਲ ਭਾਜੀ ਵਧੀਆ ਜੀ ਸਿਹਤ ਠੀਕ ਠਾਕ ਹੈ ਹਾਂਜੀ ਹਾਂਜੀ ਅੱਜ ਫਿਰ ਲਵਲੀ ਲਾਈ ਕਿ ਨਹੀਂ ਲਾਈ ਨਹੀਂ ਅੱਜ ਨਹੀਂ ਲਾਈ ਅੱਜ ਨਹੀਂ ਲਾਈ ਅੱਜ ਕਿਉਂ ਨਹੀਂ ਲਾਈ ਅੱਜ ਜਾ ਕੇ ਲਾਵਾਂਗਾ ਕਿੰਨੀਆਂ ਖਰੀਦ ਕੇ ਰੱਖੀਆਂ ਹੋਈਆਂ ਹੈਗੀਆਂ ਹੀ ਨੇ 20-25 ਇਕੱਠੀਆਂ ਖਰੀਦ ਲਈਆਂ ਬਾਅਦ ਕਿਤੇ ਕਾਲ ਨਾ ਪੈ ਜਾਵੇ ਨਹੀਂ ਥੋਕ ਦੇ ਹਿਸਾਬ ਨਾਲ ਲੈ ਲਈਆਂ ਸੀ ਥੋਕ ਦੇ ਹਿਸਾਬ ਨਾਲ ਲੈ ਲਈਆਂ ਕਿਵੇਂ ਮਿਲੀਆਂ ਸਸਤੀਆਂ ਹੀ ਪੈ ਗਈਆਂ ਕਿਸੇ ਕੁੜੀ ਨੂੰ ਦੇਣੇ ਉਹਦੇ ਲੈ ਕੇ ਰੱਖੀਆਂ ਨਹੀਂ ਨਹੀਂ ਆ ਪਵਨ ਨੂੰ ਦੇਣੀਆਂ ਵਿੱਚ ਥੋੜ੍ਹੀਆਂ ਥੋੜ੍ਹੀਆਂ
ਥੋੜੀ ਯਾਦ ਰੱਖਣਗੇ ਵੈਸੇ ਹੋਰ ਤਾਂ ਗੱਲਾਂ ਤਾਂ ਗੱਲਾਂ ਬਾਕੀ ਤੁਸੀਂ ਸੋਹਣੇ ਤਾਂ ਨਹੀਂ ਲੱਗਦੇ ਪਏ ਬਹੁਤ ਸੋਹਣੇ ਕਿਰਪਾ ਹਾਂਜੀ ਕਹਿੰਦੇ ਜੀ ਧੌਣ ਬਹੁਤ ਸੋਹਣੀ ਧੌਣ ਵਿਖਾ ਯਾਰ ਕੈਮਰੇ ਥੈਂਕ ਯੂ ਸੋ ਮਚ ਵੀਰੇ ਥੈਂਕ ਯੂ ਬਾਕੀ ਜਿਹੜੀਆਂ ਗੱਲਾਂ ਹੁੰਦੀਆਂ ਰੰਗ ਰੂਪ ਹੁੰਦਾ ਰੱਬ ਦਾ ਦਿੱਤਾ ਇਹਨੂੰ ਲੈ ਕੇ ਮਜ਼ਾਕ ਨਹੀਂ ਕਰਨਾ ਚਾਹੀਦਾ ਵੈਸੇ ਮੈਂ ਅੱਗੇ ਵੀ ਅਕਸਰ ਕਹਿਣਾ ਨਾ ਇਹ ਰੰਗ ਰੂਪ ਸ਼ਕਲਾਂ ਜੋ ਵੀ ਆਪਾਂ ਨੂੰ ਇਨਸਾਨ ਬਣਾ ਕੇ ਭੇਜਿਆ ਰੱਬ ਦੇ ਹੱਥ ਹੁੰਦਾ ਸਾਰਾ ਕੁਛ ਠੀਕ ਹੈ ਚਲੋ ਆਪਾਂ ਹਾਸਾ ਮਜ਼ਾਕ ਕਰਦੇ ਪਰ ਇਹ ਚੀਜ਼ ਨੂੰ ਸੀਰੀਅਸ ਨਹੀਂ ਲੈਣਾ ਕਦੀ ਵੀ ਠੀਕ ਹੈ ਕੀ ਹਾਲ ਚਾਲ ਵਧੀਆ ਜੀ ਵਧੀਆ ਸਿਹਤਾਂ ਵਧੀਆ ਜੀ ਓਕੇ ਫਸਟ ਕਲਾਸ ਫਸਟ ਕਲਾਸ ਹਾਂ ਜੀ ਹਾਂਜੀ ਠੀਕ ਹੈ ਕਿੱਥੋਂ ਬਿਲੋਂਗ ਕਰਦੇ ਮੈਂ ਲੋਕਲੀ ਗੁਰੂ ਸਾਹਿਬ ਤੋਂ ਜੀ ਓਕੇ ਸ਼ੌਂਕ ਕੀ ਰੱਖੇ ਆ ਵਿਹਲੇ ਜੀ ਬਸ ਵਿਹਲੇ ਰਹਿਣ ਦੇ ਜੀ ਵਿਹਲੇ ਦਾ ਸ਼ੌਂਕ ਹੈ ਡੈਡੀ ਕੰਮ ਕਰਦੇ ਡੈਡੀ ਵਿਹਲੇ ਖੇਤੀ ਕਰਦੇ ਪਰ ਡੈਡੀ ਵਿਹਲੇ ਹੀ ਨੇ ਮੈਂ ਹੀ ਵਿਹਲਾ ਹੀ ਹਾਂ ਵੀ ਪੈੜੀ ਠੇਕੇ 'ਤੇ ਆ ਵੀ ਵਿਹਲੇ ਹੀ ਆ ਇੱਕ ਹਿਸਾਬ ਦਾ ਕੰਮ ਵਿਹਲਾ ਹੀ ਹੋ ਗਿਆ ਅੱਛਾ ਹੋਰ ਬਾਕੀ ਗੱਲਾਂ ਐਟੀਟਿਊਡ ਮੁੰਡੇ ਦਾ ਬੜਾ ਘੈਂਟ ਆ ਇਹ ਕਿੱਥੋਂ ਸਿੱਖਿਆ ਇਹ ਆਪੇ ਹੀ ਸਿੱਖ ਲਏ ਜੀ ਬਸ ਹੋਸਟਲ 'ਚ ਹੁੰਦੇ ਸੀ ਜਦੋਂ ਅਸੀਂ ਵਾਹ ਵੱਲ ਆ ਗਿਆ ਸਿੱਖ ਕੇ ਛੋਟੇ ਸੀਗੇ ਅੱਛਾ ਅਸੀਂ ਵੱਲ ਆ ਗਿਆ ਹੁਣ ਤੁਸੀਂ ਵੱਡੇ ਹੋ ਗਏ ਹਾਂਜੀ ਹੁਣ ਵੱਡੇ ਹੋ ਗਏ ਕਿੰਨੇ ਕੁ 18 ਸਾਲਾਂ ਦੇ ਹੋ ਗਏ ਪੂਰੇ ਲੀਗਲ ਹੋ ਗਏ ਦੁਨੀਆਂ ਦੇ ਦੁਨੀਆਂ 'ਤੇ ਲੀਗਲ ਵੋਟ ਬਣ ਗਈ ਬਣ ਗਈ ਅਤੇ ਜਿਵੇਂ ਜਿਵੇਂ ਨਹੀਂ ਜਾਂਦੇ ਨਹੀਂ ਛੱਡਤੀ ਹੁਣ ਛੱਡਦੀ ਹਾਂਜੀ ਕਿਉਂ ਉਹ ਦਿਨ ਛੋਟੇ ਹੋ ਗਏ ਜੀ ਤਾਂ ਕਰਕੇ ਦਿਨ ਛੋਟੇ ਹੋ ਗਏ ਤੇ ਘੁੰਮਣ ਦਾ ਟਾਈਮ ਨਹੀਂ ਮਿਲਦਾ ਉਹ ਹਾਂ ਉਹੀ ਗੱਲ ਹੋ ਗਈ ਨੀਂਦ ਨਹੀਂ ਪੂਰੀ ਹੁੰਦੀ ਨੀਂਦ ਵੀ ਪੂਰੀ ਨਹੀਂ ਹੁੰਦੀ ਤੇ ਸਵੇਰੇ ਸਵੇਰੇ ਕਿੰਨੇ ਵਜੇ ਉੱਠਦੇ ਹੋ 7:30 ਉੱਠ ਪਈਦਾ ਠੌਂਦਾ ਕੌਣ ਆਪੇ ਉੱਠ ਪਈਦਾ ਪਹਿਲਾਂ ਸਿਆਣਾ ਆਪਣੇ ਆਪ ਉੱਠਦਾ ਸਾਨੂੰ ਤਾਂ ਅਜੇ ਘਰ ਦੇ ਠੌਂਦੇ ਵੀ ਉੱਠ ਪਓ ਕੰਮ 'ਤੇ ਜਾਓ ਚਲੋ ਕੀ ਕਹਿ ਸਕਦੇ ਹਾਂ ਜੀ ਫਿਰ ਆਪਾਂ ਪਰਫਾਰਮ ਕਰਿਆ ਕੁਛ ਨਹੀਂ ਬਸ ਠੀਕ ਹੈ ਥੈਂਕ ਯੂ ਕਿੱਦਾਂ ਵਧੀਆ ਜੀ ਤੁਸੀਂ ਸਿਹਤਾਂ ਹਾਂਜੀ ਕੈਬਨ ਪੂਰੀ ਕੀ ਪਰਫਾਰਮ ਕਰੇਗਾ ਪਰਫਾਰਮ ਕੋਈ ਆਉਂਦਾ ਨਹੀਂ ਹੈ ਆਉਂਦਾ ਹੀ ਨਹੀਂ ਕੋਈ ਕੁਛ ਵੀ ਨਹੀਂ ਆਉਂਦਾ ਨਹੀਂ ਪੋਇਮ ਆਉਂਦੀ ਕੋਈ ਪੋਇਮ ਛੋਟੇ ਹੁੰਦੇ ਤਾਂ ਕਿਤੇ ਕਿਤੇ ਯਾਦ ਯੂਦ ਨਹੀਂ ਕੋਈ ਯਾਦ ਨਹੀਂ ਉਲਾਡਾ ਆਉਂਦਾ ਉਲਾਡਾ ਆਉਂਦਾ ਸੁਣਾ ਦੇ ਸਾਰਾ ਫਿਰ ਸਾਰਾ ਮੈਂ ਕੀ ਕਰਨਾ ਜੀ ਉਹ 35 ਅੱਖਰ ਨੇ ਸਾਰੇ ਉਹ ਤਾਂ ਵੀ ਟਾਈਮ ਲੱਗ ਹੀ ਜਾਂਦਾ ਜੀ ਨਹੀਂ ਲੱਗਦਾ ਤੂੰ ਸ਼ੁਰੂ ਕਰ ਜਿੰਨਾ ਕੁ ਆਉਂਦਾ ਬਾਕੀ ਮੈਂ ਪੂਰਾ ਕਰ ਦੂੰ ਆ ਜਾ ਗੂੜਾ ਐੜਾ ਇਡੀ ਸਸਾ ਹੌਲੀ ਭਰਾਵਾ ਕਰੀ ਨਾ ਮੈਨੂੰ ਵੀ ਪਤਾ ਕੀ ਬੋਲ ਗਿਆ ਆਰਾਮ ਨਾਲ ਸੁਣਾ ਉੱਚੀ ਜੀ ਪਤਾ ਲੱਗੇ ਉਡਾੜਾ ਸੁਣਾ ਰਿਹਾ ਨਾਲੇ ਸਾਰਿਆਂ ਨੂੰ ਪਤਾ ਲੱਗੇ ਤੈਨੂੰ ਉਡਾੜਾ ਆਉਂਦਾ ਸੁਣਾ ਦੇ ਉੱਚੀ ਸੁਣਾੜਾ ਉਡਾੜਾ ਸੁਣ ਲਓ ਮੁੰਡੇ ਦਾ ਯਾਰ ਅੱਛਾ ਜੀ ਹਾਂ ਆ ਜਾ ਉੜਾ ਐੜਾ ਈੜੀ ਸਸਹਾ ਕਕਾ ਕਖਾ ਗਗਾ ਗਗਾ ਨੀਆਂ ਚੱਚਾ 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 ਨਾ ਨਾ ਪਤਾ ਤਤਾ ਤਤ ਜਨਨ ਪ ਪ ਪ ਪ ਮਾ ਯਾਰ ਆ ਲਗੋ ਵਰੜਾ ਇੱਕ ਲਾਈਨ ਛੱਡ ਹੀ ਗਿਆ ਵਿੱਚ ਕੌਣ ਸੀ ਕੌਣ ਸੀ ਆਏ ਤੇਰੀ ਹਿੰਦੀ ਆਪਨੇ ਕਹਾਂ ਸੇ ਸਿੱਖੀ ਹੈ ਯੇ ਹਿੰਦੀ ਕਹਾਂ ਸੇ ਬੋਲਨੀ ਸਿੱਖੀ ਹੈ ਭਾਈ ਸਾਹਿਬ ਐਸੇ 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 ਕਹਾਂ ਸੇ ਐਵੇਂ ਬੋਲ ਬੋਲ ਲਈ ਦੀ ਐਵੇਂ ਬੋਲ ਬੋਲ ਲਈ ਦੀ ਹੈ ਹਿੰਦੀ ਸੁਣਾਇਆ ਕੁਛ ਹਿੰਦੀ 'ਚ ਨਹੀਂ ਗੱਲਬਾਤ ਹੋ ਸਕਦੀ ਗੱਲਬਾਤ ਹੋ ਸਕਦੀ ਹੈ ਚੱਲ ਗੱਲਬਾਤ ਹਿੰਦੀ 'ਚ ਕਰਦੇ ਹਾਂ ਮੈਂ ਪੰਜਾਬੀ ਤੁਸੀਂ ਹਿੰਦੀ 'ਚ ਠੀਕ ਹੈ ਅੱਛਾ ਕਿੱਥੋਂ ਬਿਲੋਂਗ ਕਰਦੇ ਹੋ ਗੁਦਰੰਡੀ ਸੇ ਘਰ 'ਚ ਕੌਣ ਕੌਣ ਹੈ ਮੰਮੀ ਪਾਪਾ ਬਰੋ ਦਾਦੀ ਬਰੋ ਇੰਗਲਿਸ਼ ਮੈਂ ਹੋਤਾ ਹੈ ਭਈਆ ਭਈਆ ਅੱਛਾ ਭਈਆ ਕੇ ਭਈਆ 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 ਭਾਈਆ ਵੀ ਹੈਗਾ ਜੀ ਅੱਛਾ ਕੀ ਪਰਫਾਰਮ ਕਰੋਗੇ ਤੁਹਾਡੇ ਨਾਲ ਗੇਮ ਖੇਡ ਮੇਰੇ ਨਾਲ ਗੇਮ ਖੇਡਣੀ ਹੈ ਤੁਸੀਂ ਨੀ ਜਾ ਮੈਂ ਨੀ ਆ ਜਾ ਉਰੇ ਅੱਛਾ ਨਾ ਅੱਛਾ ਤੁਸੀਂ ਖੜ ਤਾਂ ਜਾਓ ਇੱਥੇ ਫਿਰ ਆ ਲੋ ਆ ਫੜੋ ਪਹਿਲਾਂ ਮੈਂ ਬੋਲਾਂਗੀ ਫਿਰ ਤੁਸੀਂ ਪੰਜ ਵਾਰੀ ਬੋਲਣਾ ਤੁਸੀਂ ਕਿੰਨੀ ਬੋਲਣਾ ਇੱਕ ਵਾਰੀ ਅਸੀਂ ਇੱਕ ਵਾਰੀ ਹੈ ਗੱਲ ਤੁਸੀਂ ਪੰਜ ਪਹਿਲਾਂ ਤੁਸੀਂ ਪੰਜ ਵਾਰੀ ਬੋਲਣਾ ਫਿਰ ਅਸੀਂ ਬੋਲਣਾ ਅੱਛਾ ਪਹਿਲਾਂ ਤੁਸੀਂ ਚਲੋ ਓਮ ਦਿਓ ਫਿਰ ਖੜਕ ਸਿੰਘ ਕੇ ਖੜਕਨੇ ਸੇ ਖੜਕਤੀ ਹੈ ਖਿੜਕੀਆਂ ਖਿੜਕੀਆਂ ਕੇ ਖੜਕਨੇ ਸੇ ਖੜਕਤਾ ਹੈ ਖੜਕ ਸਿੰਘ ਪੰਜ ਵਾਰੀ ਬੋਲੋ ਖੜਕ ਸਿੰਘ ਕੇ ਖੜਕਨੇ ਸੇ ਖੜਕਤੀਆਂ ਖਿੜਕੀਆਂ ਖਿੜਕੀਆਂ ਖੜਕਨੇ ਸੇ ਖੜਕਤਾ ਹੈ ਖੜਕ ਸਿੰਘ ਪੰਜ ਵਾਰੀ ਪੰਜ ਵਾਰੀ ਲਗਾਤਾਰ ਤੁਸੀਂ ਅਗਰੀ ਬੋਲੇ ਮੈਂ ਵੀ ਦੇਖ ਤੁਸੀਂ ਬੋਲੋ ਮੈਂ ਬੋਲਦਾ ਹੋਰ ਕੁਛ ਕੁਛ ਚਲੋ ਮੈਂ ਇੱਕ ਇੱਕ ਕੁਸ਼ਚਨ ਮੇਰਾ ਫਿਰ ਇਹੋ ਜਿਹਾ ਕਿਹੜਾ ਗੇਟ ਆ ਜਿੱਥੋਂ ਆਪ ਇਨਸਾਨ ਲੰਘ ਨਹੀਂ ਸਕਦਾ ਕੋਲਗੇਟ ਪੱਕੀ ਗੱਲ ਹੈ ਉਰੇ ਖੜੋ ਕੋਲਗੇਟ ਨਹੀਂ ਆ ਪਾਕਿਸਤਾਨ ਵਾਲਾ ਗੇਟ ਕੋਲਗੇਟ ਕਿਹੜਾ ਗੇਟ ਹੁੰਦਾ ਤੁਸੀਂ ਘਰੇ ਕੋਲਗੇਟ ਦਾ ਗੇਟ ਬਣਾਇਆ
ਬਾਰਿਸ਼ ਵਾਲਾ ਹੁੰਦਾ ਅੰਦਰ ਜਿਹੜਾ ਕੋਈ ਲੰਘ ਸਕਦਾ ਉਹ ਗੇਟ ਵੀ ਹੁੰਦਾ ਮੈਨੂੰ ਪਹਿਲੀ ਵਾਰ ਪਤਾ ਲੱਗਾ ਇਹਨਾਂ ਟੂਥਬ੍ਰਸ਼ ਦੇ ਕੇ ਗੇਟ ਲਾਇਆ ਹੋਇਆ ਗੇਟ ਕਿਉਂ ਲਾਇਆ ਉਹਦੇ ਅੱਗੇ ਗੋਲ ਗੇਟ ਹੁੰਦਾ ਚੌਰਸ ਹੁਣ ਤੁਸੀਂ ਤੁਸੀਂ ਘਰ ਦੇ ਬਾਹਰ ਟੱਕਣ ਲਾ ਸਕਦੇ ਹੋ ਦੱਸੋ ਲਾ ਸਕਦੇ ਹੋ ਫਿਰ ਤੁਹਾਡੇ ਘਰੇ ਲੱਗਦਾ ਹੈ ਫਿਰ ਉਹ ਕਰਦੀ ਨੂੰ ਟੱਕਣ ਵਾਲੀ ਗੱਲ ਥੈਂਕ ਯੂ ਸੋ ਮਚ ਕੁਛ ਹੋਰ ਪਰਫਾਰਮ ਕਰੋਗੇ ਤੁਸੀਂ ਸਾਰਾ ਕੁਛ ਹੀ ਆ ਜਾਣਾ ਜਾਂ ਤੁਸੀਂ ਨਾਲ ਆਓ ਫਿਰ ਮੈਂ ਪਾ ਦਿੰਦਾ ਆ ਜਾਓ ਆ ਜਾਓ ਫਿਰ ਨਾਨਕੇ ਜਾਂਦਾ ਕਿੰਨਾ ਟਾਈਮ ਬਾਅਦ 6 ਮਹੀਨੇ 7 ਮਹੀਨੇ ਚਲੇ ਜਾਂਦਾ ਠੀਕ ਹੈ ਤੇ ਡੈਡੀ ਦੇ ਸਹੁਰੇ ਕਿੱਥੇ ਇੱਥੇ ਆਮਦੀ ਹੈ ਜੀ ਡੈਡੀ ਦੇ ਸਹੁਰੇ ਆਮਦ ਨੇ ਤੇਰੇ ਨਾਨਕੇ ਜੋਗੇ ਵਾਲੇ ਡੈਡੀ ਦੇ ਸਹੁਰੇ ਇੱਥੇ ਕੀ ਗੱਲ ਕੀ ਡੈਡੀ ਦੁੱਧ ਮੰਮੀ ਰੱਖੀ ਫਿਰਦਾ ਜੋਗੇ ਵਾਲੇ ਜੋਗੇ ਵਾਲੇ ਮੈਂ ਕੀ ਤਾਂ ਡੈਡੀ ਦੇ ਪਿੰਡ ਵਿਆਹ ਕਰਾਇਆ ਚੋਰੀ ਦੇ ਤੋਂ ਇੱਕ ਜੋਗੇ ਵਾਲੇ ਅੱਛਾ ਜੋਗੇ ਵਾਲੇ ਮੰਮੀ ਦੇ ਸਹੁਰੇ ਮੰਮੀ ਹਾਮਦੀ ਹਾਮਦ ਅੱਛਾ ਉਹ ਹਾਮਦ ਨੇ ਮੰਮੀ ਦੇ ਸਹੁਰੇ ਇੱਥੇ ਡੈਡੀ ਦੇ ਸਹੁਰੇ ਉੱਥੇ ਚੱਕਰ ਕੀ ਹੈ ਮੰਮੀ ਉੱਥੋਂ ਦੇ ਸੀ ਡੈਡੀ ਇੱਥੇ ਸੀ ਹਾਂਜੀ ਤੇ ਅੱਗੇ ਡੈਡੀ ਮੰਮੀ ਨੂੰ ਵਿਆਹ ਕੇ ਇੱਥੇ ਲੈ ਕੇ ਆਇਆ ਡੈਡੀ ਮੰਮੀ ਨੂੰ ਵਿਆਹ ਲਿਆ ਤੈਨੂੰ ਦੱਸਿਆ ਹੀ ਨਹੀਂ ਤੈਨੂੰ ਦੱਸਿਆ ਨੀ ਪਤਾ ਨਹੀਂ ਸੀ ਮੈਨੂੰ ਪਤਾ ਹੀ ਨਹੀਂ ਸੀ ਦੱਸਿਆ ਮੈਨੂੰ ਹੁਣ ਪਤਾ ਲੱਗਾ ਤੈਨੂੰ ਹੁਣ ਪਤਾ ਲੱਗਿਆ ਫਿਰ ਤੇਰਾ ਰਿਐਕਸ਼ਨ ਕੀ ਜਦੋਂ ਪਤਾ ਲੱਗਿਆ ਡੈਡੀ ਤੇਰੇ ਨੇ ਤੇਰੀ ਮੰਮੀ ਨਾਲ ਵਿਆਹ ਕਰਾ ਲਿਆ ਫਿਰ ਤੂੰ ਕੀ ਕਿਹਾ ਉਹਨੂੰ
ਬਿਲਕੁਲ ਗੁਰੂ ਹਰਸਹਾਏ ਦੇ ਵਿੱਚ ਤੁਸੀਂ ਦੇਖ ਰਹੇ ਆਪਣਾ ਫੇਵਰੇਟ ਸ਼ੋ ਮਸਤੀ ਕੈਂਪਸ ਦੀ ਸਾਡੇ ਸਪੋਂਸਰ ਹੈ ਜੀ ਗਲੋਬਲ ਐਡੂਕੇਅਰ ਹੁਣ ਇਸ ਤੋਂ ਬਾਅਦ ਮਿਲਾਂਗਾ ਨਵੇਂ ਸਕੂਲ ਦੇ ਵਿੱਚ ਨਵੇਂ ਨਵੇਂ ਬੱਚਿਆਂ ਨਾਲ ਫਿਰ ਕਰਾਂਗੇ ਬਹੁਤ ਸਾਰੀਆਂ ਗੱਲਾਂ ਬਾਤਾਂ ਮੈਨੂੰ ਦੇ ਇਜਾਜ਼ਤ ਸਤਿ ਸ਼੍ਰੀ ਅਕਾਲ ਹੈਲੋ ਐਵਰੀਵਨ ਦਿਸ ਇਜ਼ ਕੁਲਦੀਪ ਸਿੰਘ ਧਾਲੀਵਾਲ ਫਰੋਮ ਗਲੋਬਲ ਐਡੂਕੇਅਰ ਆਇਲਸ ਐਂਡ ਵੀਜ਼ਾ ਸਰਵਿਸਿਜ਼ ਫਰੀਦਕੋਟ we are like at this organization we are giving our best services to the society of IELTS PT study visa of Australia, Canada and New Zealand. We have got tie-ups with the many colleges and universities, so if you're looking to study abroad, do not hesitate to visit us, get our counseling for the same, and after the decision will be yours. And also being the platinum members of British Council, we are in the top 10 of Punjab in the ranking of British Council. So I would request all of my viewers, so if you're looking to take IELTS or PTE, you are always welcome. We do run the demo classes from Monday to Friday from 9 to 4, so you can book your appointments on the rolling numbers to get your admissions done with us. Thank you so much for watching us.